श्लोक काम क्रोध और लोभ मोह बिनस जाए अहमेव ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਹੁਣ ਇੱਥੇ ਜਿਹੜਾ ਕਾਮ ਕ੍ਰੋਧ ਔਰ ਲੋਭ ਮੋਹ ਹੈ, ਇਹ ਜਿਹੜੇ ਚਾਰ ਵਿਕਾਰ ਹਨ, ਇਹਨਾਂ ਦਾ ਅਸਰ ਮਨ ਤੇ ਹੈ। ਇਹ ਮਨ ਦੇ ਔਗਣ ਹਨ। ਪਰ ਜਿਹੜਾ ਅਹਮੇਵ ਹੈ ਜਾਂ ਹਉਮੈ ਹੈ, ਉਹ ਸਾਡਾ ਜਿਹੜਾ ਅੰਦਰਲਾ ਸ਼ੁੱਧ ਮਨ ਹੈ, ਉਹਦੇ ਵਿੱਚ ਅਹਮੇਵ ਹੈ, ਉਹਦੇ ਵਿੱਚ ਹੰਕਾਰ ਹੈ। ਕਿਉਂਕਿ ਗੁਰਬਾਣੀ ਦਾ ਵਾਕ ਹੈ, ਹੋਂ ਵਿੱਚ ਸਚਿਆਰ ਹੋਂ ਵਿੱਚ ਕੂੜਿਆਰ। ਹੁਣ ਉਹਨੂੰ ਹਾਂ ਹੋਣ ਕਰਕੇ ਉਹਨੂੰ ਅੱਧਾ ਸੱਚਾ ਕਿਹਾ ਜਾਂਦਾ ਅਤੇ ਅੱਧਾ ਕੂੜਾ। ਮਨ ਕਰਕੇ ਕੂੜਾ ਹੈ, ਪਰ ਚਿੱਤ ਕਰਕੇ ਹਮੇਸ਼ਾ ਰਹਿਣ ਵਾਲਾ ਕਰਕੇ ਉਹ ਸੱਚਾ ਹੈ, ਸਚਿਆਰ ਹੈ। ਉਹਦੇ ਵਿੱਚ ਚਾਰ ਗੁਣ ਹੁੰਦੇ ਹੀ ਹੈ, ਜਿਹੜੇ ਓਂਕਾਰ ਸਤਿਨਾਮ ਕਰਤਾ ਪੁਰਖ ਸਵੈ ਭੰਗ। ਹੁਣ ਇੱਥੇ ਬੁੱਧੀ ਅਕਲ ਪ੍ਰਭ ਦੀ ਸ਼ਰਨ ਵਿੱਚ ਜਾ ਕੇ ਬੇਨਤੀ ਕਰਦੀ ਹੈ ਕਿ ਹੇ ਗੁਰਦੇਵ, ਕਿਰਪਾ ਕਰਕੇ ਤੂੰ ਹਉਮੈ ਛੱਡ ਦੇ, ਹੰਕਾਰ ਛੱਡ ਦੇ, ਤਾਂ ਕਿ ਜਿਹੜੇ ਮੇਰੇ ਵਿੱਚ ਜਿਹੜੇ ਅਵਗੁਣ ਹਨ ਉਹ ਵੀ ਬਿਨਸ ਜਾਣ। ਕਿਉਂਕਿ ਜਿੰਨਾ ਚਿਰ ਆਪਣਾ ਮਨ ਇਹਨਾਂ ਵਿਕਾਰਾਂ ਨੂੰ ਨਹੀਂ ਛੱਡਦਾ, ਇੰਨਾ ਚਿਰ ਉਨੀ ਦੇਰ ਜਿਹੜਾ ਅੰਦਰ ਵਾਲਾ ਆਪਣਾ ਸ਼ੁੱਧ ਮਨ ਹੈ, ਉਹ ਵੀ ਆਪਣਾ ਹੰਕਾਰ ਨਹੀਂ ਛੱਡਦਾ। ਹੁਣ ਪਹਿਲਾਂ ਜੇ ਮਨ ਕਹਿੰਦੇ ਮਨ ਦੇ ਹਾਰੇ ਜੀਤ ਹੈ, ਮਨ ਦੇ ਜੀਤੇ ਹਾਰ। ਜੇ ਮਨ ਹਾਰ ਮੰਨ ਜਾਵੇ, ਪ੍ਰਭ ਦੀ ਸ਼ਰਨ ਵਿੱਚ ਚਲੇ ਜਾਵੇ, ਤਾਂ ਉਹ ਵੀ ਆਪਣਾ ਹੰਕਾਰ ਛੱਡ ਕੇ ਇਹਨੂੰ ਆਪਣੇ ਨਾਲ ਮਿਲਾ ਲੈਂਦਾ ਹੈ। ਨਾਨਕ ਔਗੁਣ ਜੇਤੜੇ ਤੇਤੇ ਗਲੀ ਜੰਜੀਰ, ਜੇ ਗੁਣ ਹੋਣ ਤਾਂ ਕੱਟੀਆਂ ਸੇ ਭਾਈ ਸੇ ਵੀਰ, ਅੱਗੇ ਗਏ ਨਾ ਮੰਨੀਆਂ ਮਾਰ ਕੱਢੋ ਵੇ ਪੀਰ। ਨਾਨਕ ਜੀ ਇੱਥੇ ਉਪਦੇਸ਼ ਕਰਦੇ ਹਨ ਕਿ ਜਿਹੜੇ ਔਗੁਣ ਹਨ ਉਹ ਸਾਰੇ ਹੀ ਗਲੇ ਵਿੱਚ ਜੰਜੀਰਾਂ ਦੇ ਬਰਾਬਰ ਹਨ। ਪਰ ਜੇ ਆਪਾਂ ਗੁਣ ਪੈਦਾ ਕਰ ਲਈਏ, ਜਿਹੜੇ ਗੁਣ ਹਨ ਉਹ ਭਾਈ ਅਤੇ ਵੀਰਾਂ ਦੇ ਬਰਾਬਰ ਹਨ। ਭਾਵ ਜਿਵੇਂ ਕਿ ਸੰਸਾਰ ਵਿੱਚ ਕਿਸੇ ਨੂੰ ਜ਼ਰੂਰਤ ਪੈ ਜਾਂਦੀ ਹੈ ਤਾਂ ਅਸੀਂ ਉਹਦੇ ਭਾਈ ਜਿਹੜੇ ਹਨ ਜਾਂ ਵੀਰ ਹਨ, ਉਹਦੀ ਹੈਲਪ ਕਰ ਸਕਦੇ ਹਨ। ਇਸੇ ਤਰ੍ਹਾਂ ਸੱਚਖੰਡ ਵਿੱਚ ਜਿਹੜੇ ਗੁਣ ਹਨ ਉਹ ਭਾਈ, ਉਹ ਵੀਰ ਹਨ। ਹੁਣ ਜਿਹੜੇ ਔਗੁਣ ਹਨ ਉਹਨਾਂ ਨੂੰ ਬਾਹਰ ਕੱਢਣ ਲਈ ਕਿਹਾ ਗਿਆ ਹੈ ਕਿ ਅੱਗੇ ਗਏ ਨਾ ਮੰਨੀਆਂ ਮਾਰ ਕੱਢੋ ਵੇ ਪੀਰ। ਭਾਵ ਜਿਹੜੇ ਔਗੁਣ ਹਨ, ਇਹਨਾਂ ਨੂੰ ਜਿੰਨਾ ਜਲਦੀ ਹੋ ਸਕੇ ਇਹਨਾਂ ਨੂੰ ਆਪਣੇ ਅੰਦਰੋਂ ਖਤਮ ਕਰ ਦੇਣਾ ਚਾਹੀਦਾ, ਬਾਹਰ ਕੱਢ ਦੇਣਾ ਚਾਹੀਦਾ ਹੈ। ਇਹਨਾਂ ਦੀ ਅੱਗੇ ਕੋਈ ਪੁੱਛ ਨਹੀਂ ਹੈ। ਇਸ ਕਰਕੇ ਜਿੰਨਾ ਜਲਦੀ ਹੋ ਸਕੇ ਇਹਨਾਂ ਤੋਂ ਛੁਟਕਾਰਾ ਪਾ ਲੈਣ ਵਿੱਚ ਹੀ ਫਾਇਦਾ ਹੈ। ਅਸ਼ਟਪਦੀ। ਜੇ ਪ੍ਰਸਾਦ ਛਤੀ ਅੰਮ੍ਰਿਤ ਖਾਹੇ, ਤਿਸ ਠਾਕਰ ਕੋ ਰੱਖ ਮਨ ਮਾਹੇ। ਇਸ ਅਸ਼ਟਪਦੀ ਵਿੱਚ ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਜਿਸ ਦੀ ਕਿਰਪਾ ਦੁਆਰਾ ਤੂੰ, ਛਤੀ ਦਾ ਮਤਲਬ ਕੋਈ ਛਤੀ ਨਹੀਂ ਹੈ, ਅਤੇ ਛਤੀ ਦਾ ਮਤਲਬ ਅਨੇਕਾਂ ਪ੍ਰਕਾਰ ਦੇ ਸੰਸਾਰੀ ਰਸ ਜਾਂ ਭੋਜਨ ਖਾਂਦਾ ਹੈ, ਉਸ ਠਾਕਰ ਨੂੰ ਜਿਹਨੇ ਤੈਨੂੰ ਸਾਰਾ ਕੁਝ ਦਿੱਤਾ ਹੈ, ਉਸ ਨੂੰ ਆਪਣੇ ਮਨ ਅੰਦਰ ਭਾਵ ਉਸ ਦੇ ਹੁਕਮ ਵਿੱਚ ਚੱਲਣਾ ਚਾਹੀਦਾ ਹੈ। ਜੇ ਪ੍ਰਸਾਦ ਸੁਗੰਧਿਤ ਤਨ ਲਾਵੈ, ਤਿਸ ਕੋ ਸਿਮਰਤ ਪਰਮ ਗਤੀ ਪਾਵੈ। ਭਾਵ ਜਿਸ ਦੀ ਕਿਰਪਾ ਨਾਲ ਤੂੰ ਆਪਣੇ ਤਨ 'ਤੇ ਸੁਗੰਧੀ ਲਾਉਂਦਾ ਹੈ ਅਤੇ ਉਸ ਨੂੰ ਸਿਮਰ ਤਾਂ ਕਿ ਤੂੰ ਪਰਮ ਗਤੀ ਪਾ ਸਕੇ। ਹੁਣ ਇੱਥੇ ਜਿਹੜੇ ਸ਼ਬਦ ਸੁਗੰਧਿਤ ਹੈ, ਕਿਉਂਕਿ ਸੁਗੰਧਿਤ ਸ਼ਬਦ ਜਿਹੜਾ ਹੈਗਾ ਇਹ ਪਾਸਟ ਟੈਂਸ ਹੈਗਾ। ਹੁਣ ਇੱਥੇ ਸ਼ਬਦ ਸੁਗੰਧੀ ਜਾਂ ਸੁਗੰਧ ਹੋਣਾ ਚਾਹੀਦਾ ਹੈਗਾ, ਕਿਉਂਕਿ ਜਿਹੜਾ ਸੁਗੰਧਿਤ ਕਿਸੇ ਚੀਜ਼, ਜਿਵੇਂ ਸੁਗੰਧੀ ਲਾ ਕੇ ਉਹਨੂੰ ਆਪਣੇ ਸਰੀਰ ਨੂੰ ਜਾਂ ਕਿਸੇ ਨੂੰ ਉਹਨੂੰ ਸੁਗੰਧਿਤ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਜਿਹੜਾ ਸ਼ਬਦ ਇੱਥੇ ਤਿਸਕੋ ਸਿਮਰ, ਤਿਸਕੋ ਦੇ ਨਾਲ ਜਦੋਂ ਅਤੇ ਸਿਮਰ ਹੋਣਾ ਚਾਹੀਦਾ, ਤਿਸਕੋ ਸਿਮਰ ਪਰਮ ਗਤੀ ਪਾਵੈ। ਕਿਉਂਕਿ ਕਉ ਜਦੋਂ ਲੱਗਿਆ ਅਤੇ ਉਹਦੇ ਨਾਲ ਸਿਮਰ ਲੱਗ ਸਕਦਾ ਹੈ, ਸਿਮਰਤ ਨਹੀਂ ਲੱਗ ਸਕਦਾ, ਕਿਉਂਕਿ ਇਹ ਪਾਸਟ ਟੈਂਸ ਲੱਗਿਆ ਹੋਇਆ ਹੈ ਗੁਰਮੁਖੀ ਵਿਆਕਰਨ ਦੇ ਅਨੁਸਾਰ। ਪਰ ਜਦੋਂ ਜਿਹੜੀ ਵੇਦ ਵਿਆਕਰਨ ਲਾ ਕੇ ਦੇਖਦੇ ਹਾਂ ਤਾਂ ਉਹਦੇ ਹਿਸਾਬ ਨਾਲ ਸ਼ਬਦ ਜਿਹੜਾ ਹੈਗਾ, ਜੇ ਪ੍ਰਸਾਦ ਸੁਗੰਧ ਤਨ ਲਾਵੈ, ਤਿਸਕੋ ਸਿਮਰ ਪਰਮ ਗਤੀ ਪਾਵੈ। ਭਾਵ ਜਿਹਦੀ ਕਿਰਪਾ ਨਾਲ ਜਿਹੜਾ ਆਪਣੇ ਤਨ 'ਤੇ ਤੂੰ ਸੁਗੰਧ ਲਾਉਂਦਾ ਹੈ, ਉਹਨੂੰ ਸਿਮਰ ਤਾਂ ਕਿ ਤੂੰ ਪਰਮ ਗਤੀ ਨੂੰ ਪ੍ਰਾਪਤ ਕਰ ਸਕੇ, ਭਾਵ ਤੈਨੂੰ ਸੱਚ ਦਾ ਗਿਆਨ ਹੋ ਸਕੇ। ਜੇ ਪ੍ਰਸਾਦ ਬਸੈ ਸੁਖ ਮੰਦਰ, ਤਿਸੇ ਧਿਆਏ ਸਦਾ ਮਨ ਅੰਦਰ। ਭਾਵ ਜਿਸ ਦੀ ਕਿਰਪਾ ਦੁਆਰਾ ਤੂੰ ਆਪਣੇ ਮਨ ਦੇ ਅੰਦਰ, ਭਾਵ ਜਿਵੇਂ ਆਪਾਂ ਰਾਤ ਨੂੰ ਜਦੋਂ ਸੌਂਦੇ ਹਾਂ
ਤਾਂ ਆਪਾਂ ਮੂਲ ਦੇ ਨਾਲ ਹੀ ਜੁੜਦੇ ਹਾਂ ਜਾਂ ਮੂਲ ਦੇ ਵਿੱਚ ਹੀ ਸਮਾ ਜਾਂਦੇ ਹਾਂ। ਤੇ ਪਰ ਆਪਾਂ ਨੂੰ ਗਿਆਨ ਨਾ ਹੋਣ ਕਰਕੇ ਆਪਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਹੈ। ਇੱਥੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਉਸ ਨੂੰ ਸਦਾ ਹੀ ਆਪਣੇ ਮਨ ਅੰਦਰ ਖੋਜਣ ਦੀ ਲੋੜ ਹੈ, ਉਹਦੇ ਵਿੱਚ ਹੀ ਧਿਆਨ ਰੱਖਣਾ ਚਾਹੀਦਾ ਹੈ। ਜੇ ਪ੍ਰਸਾਦ ਗ੍ਰਹਿ ਸੰਗ ਸੁਖ ਵਸਨਾ, 8 ਪਹਿਰ ਸਿਮਰੋ ਤਿਸ ਰਸਨਾ। ਕਿ ਜਿਸ ਦੀ ਕਿਰਪਾ ਦੁਆਰਾ ਤੂੰ ਇੱਥੇ ਜੇ ਬਾਹਰ ਆਪਾਂ ਸੰਸਾਰ ਵਿੱਚ ਵੀ ਲਾ ਲਏ ਵੀ ਸੰਸਾਰ ਵਿੱਚ ਵੀ ਸੁੱਖ ਵਸਦਾ, ਆਪਣੀ ਭੈਣ ਭਰਾ ਹੋਰ ਜੋ ਵੀ ਸੰਸਾਰੀ ਪਰਿਵਾਰ ਹੈ ਉਹਦੇ ਨਾਲ ਸੁੱਖ ਵਸਦਾ ਹੈ। ਉਸ ਦਾ 8 ਪਹਿਰ ਉਸ ਨੂੰ ਯਾਦ ਰੱਖਣਾ ਚਾਹੀਦਾ ਹੈ, ਉਸ ਦੇ ਵਿੱਚ ਹੀ ਧਿਆਨ ਰੱਖਣਾ ਚਾਹੀਦਾ ਹੈ ਤੇ ਰਸਨਾ ਨਾਲ ਉਸ ਦਾ ਹੀ ਸਿਮਰਨ ਕਰਨਾ ਚਾਹੀਦਾ ਹੈ। ਕਿਉਂਕਿ ਜਿਹੜਾ ਸੰਸਾਰ ਵਿੱਚ ਜੋ ਕੁਝ ਵੀ ਹੈ ਉਹ ਪਰਮੇਸ਼ਰ ਦਾ ਦਿੱਤਾ ਹੋਇਆ ਹੈ ਤੇ ਉਹ ਕਦੀ ਵੀ ਇੱਥੋਂ ਕੁਛ ਵੀ ਜਿਹੜੀ ਚੀਜ਼ ਉਹ ਵਾਪਸ ਲੈ ਸਕਦਾ ਹੈ। ਜੇ ਪ੍ਰਸਾਦ ਰੰਗ ਰਸ ਭੋਗ, ਨਾਨਕ ਸਦਾ ਧਿਆਈਏ ਧਿਆਵਨ ਜੋਗ। ਕਿ ਜਿਸ ਦੀ ਕਿਰਪਾ ਦੁਆਰਾ ਸੰਸਾਰ ਵਿੱਚ ਜਿਹੜੇ ਰੰਗ ਜਿਹੜੇ ਰਸ ਹੈਗੇ ਉਹ ਸੰਸਾਰੀ ਭੋਗਦਾ ਹੈਗਾ, ਉਸ ਨੂੰ ਸਦਾ ਹੀ ਧਿਆਨ ਵਿੱਚ ਰੱਖਣਾ ਚਾਹੀਦਾ ਹੈ ਕਿਉਂਕਿ ਉਸ ਉਹ ਹੀ ਧਿਆਵਨ ਯੋਗ ਹੈ। ਕਿਉਂਕਿ ਜੋ ਸੰਸਾਰ ਵਿੱਚ ਪੈਦਾ ਕੀਤਾ ਗਿਆ ਹੈ ਉਹ ਸਾਰਾ ਕੁਝ ਵੀ ਹੁਕਮ ਦੁਆਰਾ ਪੈਦਾ ਕੀਤਾ ਗਿਆ ਹੈ, ਇਸ ਲਈ ਸਾਨੂੰ ਉਸ ਹੁਕਮ ਨੂੰ ਹੀ ਮੰਨਣ ਵਿੱਚ ਫਾਇਦਾ ਹੈ। ਜੇ ਇੱਥੇ ਆਪਾਂ ਅਧਿਆਤਮਿਕ ਅਰਥ ਲਈਏ ਰੰਗ ਰਸ ਭੋਗ, ਤਾਂ ਇਸ ਦਾ ਮਤਲਬ ਹੈ ਕਿ ਉਸ ਦੀ ਕਿਰਪਾ ਨਾਲ ਹੀ ਸਾਰੇ ਆਪਾਂ ਹੀਰਾ ਸੱਚ ਦਾ ਗਿਆਨ ਲੈ ਰਹੇ ਹਾਂ। ਤੁਹਾਨੂੰ ਉਸ ਵਿੱਚ ਧਿਆਨ ਰੱਖਣ ਦੀ ਲੋੜ ਹੈ ਜਾਂ ਧਿਆਨ ਰੱਖਣਾ ਚਾਹੀਦਾ ਹੈ। ਜੇ ਪ੍ਰਸਾਦ ਪਾਟ ਪਟੰਬਰ ਹਟਾਵੈ, ਤਿਸੇ ਤਿਆਗ ਕਤ ਅਵਰ ਲਵਾਵੈ। ਭਾਵ ਜਿਸ ਦੀ ਕਿਰਪਾ ਕਰਕੇ ਕਿਰਪਾ ਦੁਆਰਾ ਤੂੰ ਸੰਸਾਰੀ ਪਾਟ ਪਟੰਬਰ ਭਾਵ ਸੁੰਦਰ ਸੁੰਦਰ ਪਾਟ ਮਤਲਬ ਕੱਪੜਾ, ਪੱਟ ਮਤਲਬ ਬਹੁਤ ਰੇਸ਼ਮੀ ਤਰ੍ਹਾਂ ਦੇ ਹਟਾਉਂਦਾ ਹੈ ਤੇ ਉਸ ਨੂੰ ਛੱਡ ਕੇ ਤੂੰ ਕਿਉਂ ਹੋਰ ਦੂਸਰੇ ਕੰਮਾਂ ਵਿੱਚ ਫਸਿਆ ਹੋਇਆ ਹੈ। ਹੁਣ ਇੱਥੇ ਜਿਹੜਾ ਪਾਟ ਪਟੰਬਰ ਹੈ ਉਹ ਬਾਹਰਲੇ ਕੱਪੜੇ ਦੇ ਨਾਲ ਨਾਲ ਅੰਦਰ ਦੀ ਵੀ ਗੱਲ ਕੀਤੀ ਗਈ ਹੈ ਕਿ ਜਿਸ ਦੀ ਕਿਰਪਾ ਦੁਆਰਾ ਹੀ ਤੂੰ ਸੱਚ ਦਾ ਗਿਆਨ ਲੈਂਦਾ ਹੈ, ਤੂੰ ਉਸ ਨੂੰ ਛੱਡ ਕੇ ਕਿਉਂ ਹੋਰ ਬਾਹਰੀ ਦੂਜੇ ਕੰਮਾਂ ਵਿੱਚ ਫਸਿਆ ਹੋਇਆ ਹਾਂ। ਜੇ ਪ੍ਰਸਾਦ ਸੁਖ ਸੇਜ ਸੋਈਜੇ, ਮਨ 8 ਪਹਿਰ ਤਾ ਕਾ ਜਸ ਗਾਵੀਜੇ। ਜਿਸ ਦੀ ਕਿਰਪਾ ਨਾਲ ਤੂੰ ਸੁਖ ਸੇਜ ਸੋਈਜੇ ਭਾਵ ਆਪਣੇ ਅੰਦਰ ਹਿਰਦੇ ਵਿੱਚ ਸੌਂਦਾ ਹੈ ਸੁਖੀ ਹੋ ਕੇ, 8 ਪਹਿਰ ਉਹਦੇ ਵਿੱਚ ਉਸ ਦਾ ਜਸ ਗਾਉਣਾ ਚਾਹੀਦਾ ਹੈ। ਕਿਉਂਕਿ ਗੁਣ ਗਾਵਤ ਤੇਰੀ ਉਤਰ ਸਮੈਲ, ਬਿਨ ਸਜਾਏ ਹਉਮੈ ਬਿਖ ਫੈਲ। ਕਿਉਂਕਿ ਗੁਣ ਗਾਉਣ ਦੇ ਨਾਲ ਜਿਹੜੀ ਤੇਰੀ ਅੰਦਰ ਹੰਕਾਰ ਹੈ ਉਹ ਬਿਨਸ ਜਾਊਗਾ ਤੇ ਤੇਰੀ ਜਿਹੜਾ ਹੈਗਾ ਜਨਮ ਉਹ ਸਫਲਾ ਹੋ ਸਕਦਾ ਹੈ। ਜੇ ਪ੍ਰਸਾਦ ਤੁਝ ਸਭ ਕੋ ਮਾਨੈ, ਮੁਖ ਤਾਕੋ ਜਸ ਰਸਨ ਬਖਾਨੈ। ਭਾਵ ਜਿਸ ਦੀ ਕਿਰਪਾ ਨਾਲ ਸਾਰੇ ਤੈਨੂੰ ਮੰਨਦੇ ਹਨ, ਪ੍ਰਭ ਤੇਰਾ ਆਦਰ ਸਨਮਾਨ ਕਰਦੇ ਹਨ। ਹੁਣ ਤੈਨੂੰ ਮੁੱਖ ਦੁਆਰਾ ਆਪਣੀ ਰਸਨਾ ਦੁਆਰਾ ਉਸ ਦੇ ਜਿਹੜੇ ਜਸ ਨੂੰ ਵਿਖਿਆਨ ਕਰਨਾ ਚਾਹੀਦਾ ਹੈ। ਰਸ ਦਾ ਵਿਖਾਨ ਜਿਵੇਂ ਕਰੇਗਾ ਤਿਵੇਂ ਤਿਵੇਂ ਤੇਰੀ ਜਿਹੜੀ ਆਤਮਿਕ ਅਵਸਥਾ ਉਹ ਉੱਚੀ ਹੁੰਦੀ ਜਾਵੇਗੀ। ਜੇ ਪ੍ਰਸਾਦ ਤੇਰੋ ਰਹਿਤਾ ਧਰਮ, ਮਨ ਸਦਾ ਧਿਆਏ ਕੇਵਲ ਪਾਰ ਬ੍ਰਹਮ। ਹੁਣ ਇੱਥੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਸ ਦੀ ਕਿਰਪਾ ਨਾਲ ਤੇਰਾ ਰਹਿਤਾ ਧਰਮ ਭਾਵ ਤੇਰਾ ਜਿਹੜਾ ਹੈਗਾ ਸੱਚ ਦੇ ਨਾਲ ਪ੍ਰੀਤ ਰਹਿੰਦੀ ਹੈ, ਤੂੰ ਸੱਚ ਦਾ ਸਾਥ ਦਿੰਦਾ ਹੈ। ਹੁਣ ਉਹ ਜਦੋਂ ਆਪਾਂ ਕੋਈ ਵੀ ਗਲਤ ਕੰਮ ਤੋਂ ਜਦੋਂ ਰੋਕਦੀ ਹੈ, ਉਹ ਜਿਹੜੀ ਆਪਣੀ ਅੰਤਰ ਆਤਮਾ ਦੀ ਆਵਾਜ਼ ਹੈ ਉਹ ਆਪਾਂ ਨੂੰ ਰੋਕਦੀ ਹੈ ਜਾਂ ਕਹਿੰਦਾ ਮੇਰਾ ਇਹ ਕੰਮ ਕਰਨ ਨੂੰ ਦਿਲ ਨਹੀਂ ਮੰਨਦਾ। ਹੁਣ ਉਹ ਜਿਸ ਦੀ ਕਿਰਪਾ ਨਾਲ ਇਹ ਤੂੰ ਕਰਦਾ ਹੈ ਭਾਵ ਤੇਰਾ ਇਹ ਕਰਨ ਦੇ ਨਾਲ ਗਲਤ ਕੰਮ ਤੋਂ ਰੁਕਣ ਦੇ ਨਾਲ ਤੇਰਾ ਧਰਮ ਰਹਿੰਦਾ ਹੈ। ਕਹਿੰਦੇ ਮਨ ਸਦਾ ਧਿਆਏ ਕੇਵਲ ਪਾਰ ਬ੍ਰਹਮ। ਇਹ ਮਨ ਹਮੇਸ਼ਾ ਜਿਹੜਾ ਪਾਰ ਬ੍ਰਹਮ ਹੈਗਾ, ਜਿਹੜਾ ਹੁਕਮ ਹੈਗਾ ਉਸ ਵਿੱਚ ਧਿਆਨ ਰੱਖਣਾ ਚਾਹੀਦਾ ਹੈ। ਕਿਉਂਕਿ ਜਿਸ 'ਤੇ ਕਿਰਪਾ ਕਰਕੇ ਹੀ ਸਾਰਾ ਕੁਝ ਤੈਨੂੰ ਮਿਲਿਆ ਹੈ ਅਤੇ ਤੇਰਾ ਧਰਮ ਬਚਦਾ ਹੈ। ਪ੍ਰਭ ਜੀ ਜਪਤ ਦਰਗਹਿ ਮਾਨ ਪਾਵੈ,
ਨਾਨਕ ਪਤ ਸੇਤੀ ਘਰ ਜਾਵੇ। ਹੁਣ ਤੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜੇ ਆਪਣੇ ਮੂਲ ਦਾ ਗਿਆਨ ਲਵੇ, ਉਹਨੂੰ ਸਮਝੇ, ਤਾਂ ਤੈਨੂੰ ਦਰਗਹਿ ਮਾਨ ਮਿਲੇਗਾ ਤੇ ਤੂੰ ਆਪਣੀ ਇੱਜ਼ਤ ਨਾਲ ਆਪਣੇ ਜਿਹੜੇ ਨਿੱਜ ਘਰ ਵਿੱਚ ਜਾ ਕੇ ਵਾਸਾ ਕਰ ਸਕਦਾ ਹਾਂ। ਹੁਣ ਇੱਥੇ ਸਤਿਗੁਰੂ ਜੀ ਆਪਾਂ ਨੂੰ ਹਮੇਸ਼ਾ ਹੀ ਇਹੀ ਉਪਦੇਸ਼ ਕਰਦੇ ਹਨ ਕਿ ਸਾਨੂੰ ਆਪਣੇ ਮੂਲ ਨੂੰ ਖੋਜਣਾ ਚਾਹੀਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਕਹੋ ਨਾਨਕ ਬਿਨ ਆਪਾ ਚੀਨੇ ਮਿਲੇ ਨਾ ਮਿਟੇ ਨਾ ਭਰਮ ਕੀ ਕਾਈ। ਹੁਣ ਇਸ ਕਰਕੇ ਜਿਹੜੀ ਭਰਮ ਦਾ ਜਿਹੜੀ ਆਪਣੇ ਮਨ ਤੇ ਸੂਤਕ ਲੱਗਿਆ ਹੈ, ਉਹ ਸਿਰਫ ਸੱਚ ਦੇ ਗਿਆਨ ਹੋਣ ਨਾਲ ਹੀ ਉਹ ਜਿਹੜਾ ਭਰਮ ਮਿਟਣਾ ਹੈ। ਜਿਵੇਂ ਕਿ ਗੁਰਬਾਣੀ ਦਾ ਇੱਕ ਹੋਰ ਭਾਗ ਹੈ, ਗਿਆਨ ਅੰਜਨ ਗੁਰਦਿਆ ਅਗਿਆਨ ਅੰਧੇਰ ਵਿਨਾਸ਼। ਭਾਵ ਜਦੋਂ ਗੁਰਬਾਣੀ ਦਾ ਸੁਰਮਾ ਅੱਖਾਂ ਵਿੱਚ ਪਾਇਆ ਤਾਂ ਹੀ ਅੱਖਾਂ ਦਾ ਸੂਤਕ ਲਿਆ ਹੈ। ਕਿਉਂਕਿ ਆਪਾਂ ਜਿਹੜਾ ਸੰਸਾਰੀ ਬੋਲੀ ਜਿਹੜੀ ਹੈਗੀ ਉਹ ਡਿਫਰੈਂਟ ਹੈ, ਗੁਰਬਾਣੀ ਦਾ ਜਿਹੜਾ ਬੋਲੀ ਉਹ ਡਿਫਰੈਂਟ ਹੈਗੀ ਆ। ਜਿੰਨਾ ਚਿਰ ਆਪਾਂ ਗੁਰਬਾਣੀ ਦੀ ਭਾਸ਼ਾ ਨੂੰ ਨਹੀਂ ਸਮਝਦੇ, ਉਨਾ ਚਿਰ ਆਪਾਂ ਨੂੰ ਗੁਰਬਾਣੀ ਵਿੱਚੋਂ ਜ਼ਿਆਦਾ ਲਾਭ ਨਹੀਂ ਹੋ ਸਕਦਾ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਭਾਵ ਜਦੋਂ ਆਪਾਂ ਵਿਦਿਆ ਦੀ ਵਿਚਾਰ ਕਰਦੇ ਹਾਂ ਤਾਂ ਹੀ ਉਹ ਪਰਉਪਕਾਰੀ ਬਣਦੀ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸੋਧਤ ਸੋਧਤ ਸੀਜਿਆ ਗੁਰ ਪ੍ਰਸਾਦ ਤਤ ਸਭ ਬੂਝਿਆ। ਭਾਵ ਸੋਧ ਕੇ ਮੁੜ ਕੇ ਵਿਚਾਰ ਕਰ ਦੇਖਿਆ ਕਿ ਇਸ ਦੇ ਅਰਥ ਇਹੀ ਬਣਦੇ ਹਨ, ਤਾਂ ਫਿਰ ਜਾ ਕੇ ਇਸ ਦੀ ਸਮਝ ਆਉਂਦੀ ਹੈ। ਜੇ ਪ੍ਰਸਾਦ ਅਰੋਗ ਕੰਚਨ ਦੇਹੀ ਲਿਵ ਲਾਵੋ ਤਿਸ ਰਾਮ ਸਨੇਹੀ। ਭਾਵ ਜਿਸ ਦੀ ਕਿਰਪਾ ਨਾਲ ਤੈਨੂੰ ਇਹ ਅਰੋਗ ਕੰਚਨ ਦੇਹੀ ਮਿਲੀ ਹੈ, ਉਸ ਰਾਮ ਸਨੇਹੀ ਦੇ ਨਾਲ ਲਿਵ ਲਾਉਣੀ ਚਾਹੀਦੀ ਹੈ, ਉਸ ਦੇ ਅਧੀਨ ਚੱਲਣਾ ਚਾਹੀਦਾ ਹੈ। ਹੁਣ ਅਰੋਗ ਕੰਚਨ ਦੇਹੀ ਦਾ ਮਤਲਬ ਇਸ ਜਿਹੜਾ ਤਨ ਦਿਸਦਾ ਹੈ ਜਾਂ ਇਹ ਸਰੀਰ ਜਿਹੜਾ ਦਿਸਦਾ ਹੈਗਾ, ਇਸ ਦੇਹੀ ਨੂੰ ਤਾਂ ਜ਼ਿਆਦਾ ਰੋਗ ਹੈਗਾ। ਇਹ ਤਾਂ ਅਰੋਗ ਹੋ ਨਹੀਂ ਸਕਦੀ, ਕਿਉਂਕਿ ਸਮੇਂ ਵਿੱਚ ਹੋਣ ਕਰਕੇ ਇਹ ਰੋਗ ਨਹੀਂ ਹੋ ਸਕਦੀ। ਫਿਰ ਆਪਾਂ ਜਿਹੜਾ ਸੰਸਾਰ ਵਿੱਚ ਰੋਜ਼ ਲੋਕ ਜਿਹੜੀਆਂ ਹੈਗੀਆਂ ਦੇਹ ਰੋਗਤਾ ਦੀਆਂ ਗੱਲਾਂ ਕਰੀ ਜਾਂਦੇ ਹਨ ਜਾਂ ਉਹਦੀਆਂ ਅਰਦਾਸਾਂ ਕਰਵਾਈ ਜਾਂਦੇ ਹਨ, ਤਾਂ ਫਿਰ ਇਹ ਗੁਰਬਾਣੀ ਦੇ ਅਨੁਸਾਰ ਤਾਂ ਬਿਲਕੁਲ ਹੀ ਇਹ ਵਿਰੋਧਾਭਾਸ ਹੈ, ਸੱਚ ਨਹੀਂ ਹੈ। ਕਿਉਂਕਿ ਜਿਹੜੀ ਅਰੋਗ ਕੰਚਨ ਦੇਹੀ ਜਿਹੜਾ ਅੰਦਰਲਾ ਗਿਆਨ ਹੈਗਾ, ਜਿਹੜੀ ਦੇਹੀ ਗੁਪਤ ਹੈ, ਉਹਨੂੰ ਅਰੋਗ ਕੰਚਨ ਦੇਹੀ ਕਿਹਾ ਗਿਆ ਹੈ, ਕਿਉਂਕਿ ਉਹ ਹਮੇਸ਼ਾ ਰਹਿੰਦੀ ਹੈਗੀ ਆ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਜੋ ਦੀਸੇ ਸੋ ਰੋਗੀ ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਵੀ ਜਿਹੜਾ ਕੁਝ ਦਿਸਦਾ ਹੈਗਾ ਉਹ ਤਾਂ ਰੋਗੀ ਹੈਗਾ। ਜਿਹੜਾ ਸੱਚ ਦਾ ਗਿਆਨ ਹੈਗਾ ਉਸ ਨੂੰ ਸਿਰਫ ਜਿਹਨੂੰ ਸੱਚ ਦਾ ਗਿਆਨ ਹੈ ਉਸ ਨੂੰ ਅਗਿਆਨਤਾ ਨਹੀਂ ਹੁੰਦੀ, ਉਸ ਵਿੱਚ ਭਰਮ ਨਹੀਂ ਹੁੰਦਾ, ਇਸ ਕਰਕੇ ਉਸ ਦੀ ਅਰੋਗ ਕੰਚਨ ਦੇਹੀ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਕੰਚਨ ਦੇਹੀ ਸ਼ਬਦ ਪਤਾਰੋ ਮਨਮੁਖ ਦੇਹੀ ਭਰਮ ਪਿਤਾਰੋ। ਹੁਣ ਜਿਹੜੀ ਅਰੋਗ ਕੰਚਨ ਦੇਹੀ ਆ, ਜਿਹੜੀ ਹੁਕਮ ਵਿੱਚ ਚੱਲਦਾ ਹੈਗਾ, ਉਹਦੀ ਅਰੋਗ ਕੰਚਨ ਦੇਹੀ ਹੈ। ਜਿਹੜਾ ਹੁਕਮ ਵਿੱਚ ਨਹੀਂ ਚੱਲਦਾ ਹੈਗਾ, ਉਹਦੀ ਜਿਹੜਾ ਹੈਗਾ ਅਗਵਾਈ ਭਰਮ ਜਾਂ ਅਗਿਆਨਤਾ ਕਰਦੀ ਹੈ, ਇਸ ਕਰਕੇ ਉਹਦੀ ਜਿਹੜੀ ਦੇਹੀ ਉਹ ਅਰੋਗ ਨਹੀਂ ਹੈ। ਅਤੇ ਜੇ ਸਤਿਗੁਰ ਤੋਂ ਮੰਗਣਾ ਹੈਗਾ ਨਾ, ਕਹਿੰਦੇ ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਦੇ ਦੁੱਖ ਦੇ ਨਾਮ ਸੰਤੋਖਿਆ ਉਤਰੇ ਮਨ ਕੀ ਭੁੱਖ। ਵੀ ਜੇ ਕੁਛ ਮੰਗਣਾ ਤਾਂ ਸਿਰਫ ਸੱਚ ਦਾ ਗਿਆਨ ਮੰਗਣਾ ਚਾਹੀਦਾ ਹੈ, ਉਸ ਦੇ ਨਾਲ ਹੀ ਇਸ ਦੀ ਭੁੱਖ ਮਿਟ ਸਕਦੀ ਹੈ। ਬਾਕੀ ਸੰਸਾਰੀ ਪਦਾਰਥ ਜਿਹੜੇ ਹੈਗੇ ਆ ਉਹਨਾਂ ਦੇ ਨਾਲ ਤਾਂ ਭਰਮ ਹੀ ਵੱਧਦਾ ਹੈ। ਹੁਣ ਇਹ ਤੇ ਇਹੋ ਹੀ ਸਤਿਗੁਰੂ ਜੀ ਵਿਆਖਿਆ ਉਪਦੇਸ਼ ਕਰਦੇ ਹਨ ਕਿ ਸਾਨੂੰ ਜਿਹੜਾ ਰਾਮ ਸਨੇਹੀ ਹੈ, ਭਾਵ ਸਭੇ ਘਟ ਰਾਮ ਬੋਲੇ, ਉਸ ਦੇ ਨਾਲ ਸਨੇਹ ਰੱਖਣਾ ਚਾਹੀਦਾ, ਉਸ ਦੇ ਨਾਲ ਪ੍ਰੀਤ ਕਰਨੀ ਚਾਹੀਦੀ ਹੈ। ਕਿਉਂਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਭਾਵ ਜਿਹੜੇ ਹੀ ਉਸ ਦੇ ਨਾਲ ਪ੍ਰੀਤ ਕਰਨਗੇ ਉਹਨਾਂ ਨੂੰ ਹੀ ਉਹਦਾ ਗਿਆਨ ਹੋਊਗਾ, ਜਿਹੜੇ ਮਾਇਆ ਨਾਲ ਪ੍ਰੀਤ ਕਰਨਗੇ ਉਹਨਾਂ ਨੂੰ ਮਾਇਆ ਦਾ ਗਿਆਨ ਹੋਊਗਾ, ਅਤੇ ਮਾਇਆ ਦੇ ਗਿਆਨ ਕਰਕੇ ਦੁਖੀ ਵੀ ਰਹਿਣਗੇ। ਜੇ ਪ੍ਰਸਾਦ ਤੇਰਾ ਓਲਾ ਰਹਿਤ ਮਨ ਸੁਖ ਪਾਵੈ ਹਰ ਹਰ ਜਸ ਕਹਿਤ। ਹੁਣ ਇੱਥੇ ਵੀ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਸ ਦੀ ਕਿਰਪਾ ਕਰਕੇ ਤੇਰਾ ਓਲਾ ਰਹਿੰਦਾ ਹੈ, ਭਾਵ ਤੇਰੀ ਇੱਜ਼ਤ ਬਚਦੀ ਹੈ ਅਤੇ ਮਨ ਸੁਖ ਪਾਵੈ। ਹੁਣ ਜੇ ਮਨ ਨੇ ਸੁੱਖ ਪਾਉਣਾ ਹੈ, ਜੇ ਆਪਾਂ ਸੁੱਖ ਪਾਉਣਾ ਹੈ, ਅਤੇ ਉਸ ਦਾ ਹਰ ਦਾ ਗਿਆਨ ਆ ਜਾਂ ਸੱਚ ਦਾ ਗਿਆਨ ਆ, ਉਸ ਦਾ ਜਸ ਕਹਿਣ ਦੇ ਨਾਲ ਇਹ ਸੁੱਖ ਪਾ ਸਕਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਜੀ ਰੇ ਓਲਾ ਨਾਮ ਕਾ ਅਵਰ ਜੇ ਕਰਮ ਕਰਾਵਣੋ ਤਿੰਨ ਮੈਂ ਭਉ ਹੈ ਜਾਮ ਕਾ। ਭਾਵ ਜਿਹੜਾ
ਓਲਾ ਨਾਮ ਦਾ, ਭਾਵ ਜੇ ਸੱਚ ਦਾ ਗਿਆਨ ਆ ਤਾਂ ਉਹਦਾ ਓਲਾ ਹੈਗਾ। ਉਹਦੇ ਆਪਾਂ ਹੁਕਮ ਦੇ ਪਿੱਛੇ ਚੱਲਦੇ ਤਾਂ ਆਪਾਂ ਨੂੰ ਜਮ ਦਾ ਡਰ ਨਹੀਂ ਹੈਗਾ, ਆਪਾਂ ਨੂੰ ਅਗਿਆਨਤਾ ਭਰਮ ਦਾ ਡਰ ਨਹੀਂ ਹੈਗਾ, ਅਤੇ ਉਹਦੇ ਆਪਾਂ ਸ਼ੈਲਟਰ ਵਿੱਚ ਹਾਂ ਜਾਂ ਉਹਦੀ ਓਟ ਵਿੱਚ ਹਾਂ। ਪਰ ਜੇ ਆਪਾਂ ਹੋਰ ਕਰਮਾਂ ਵਿੱਚ ਲੱਗੇ, ਹੋਰ ਕੰਮਾਂ ਵਿੱਚ ਲੱਗੇ ਹੋਏ, ਅਵਰ ਜੇ ਕਰਨ ਕਰਾਉਣ, ਜਿਹੜੇ ਹੋਰ ਦੂਸਰੇ ਵੀ ਸੱਚ ਨੂੰ ਛੱਡ ਕੇ ਕੰਮ ਹਨ, ਉਹ ਸਾਰਿਆਂ ਵਿੱਚ ਜਮ ਦਾ ਭਾਵ ਅਗਿਆਨਤਾ ਵੱਧ ਜਾਏਗੀ, ਅਤੇ ਇਸ ਕਰਕੇ ਜਿਹੜਾ ਜਮ ਦਾ ਡਰ ਹੈ ਹਮੇਸ਼ਾ ਬਣਿਆ ਰਹੇਗਾ। ਜੇ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ, ਮਨ ਸਰਨੀ ਪਰ ਠਾਕਰ ਪ੍ਰਭ ਤਾਕੈ। ਕਿ ਜਿਸ ਦੀ ਕਿਰਪਾ ਦੁਆਰਾ ਤੇਰੇ ਸਾਰੇ ਜਿਹੜੇ ਹੈਗੇ ਛਿਦਰ ਭਾਵ ਜਿਹੜੀਆਂ ਤੇਰੀਆਂ ਕਮੀਆਂ ਉਹ ਢਕੀਆਂ ਹੋਈਆਂ ਹਨ। ਮਨ ਸਰਨੀ ਪਰ ਠਾਕਰ ਪ੍ਰਭ ਤਾਕੇ। ਹੁਣ ਜੇ ਉਸ ਪ੍ਰਭ ਦੀ ਸ਼ਰਨ ਵਿੱਚ ਪੈਣਾ ਚਾਹੀਦਾ ਹੈ ਜਿਸ ਨੇ ਤੇਰਾ ਸਾਰਾ ਕੁਛ ਢਕਿਆ ਹੈ। ਜਿਵੇਂ ਹੁਣ ਆਪਣੇ ਕਿਸੇ ਦੇ ਵੀ ਅੰਦਰ ਵਿੱਚ ਪਤਾ ਨਹੀਂ ਕੀ ਹੈ, ਦੂਸਰਾ ਬੰਦਾ ਦੱਸ ਨਹੀਂ ਸਕਦਾ। ਹੁਣ ਇਹ ਉਹਦੀ ਕਿਰਪਾ ਹੀ ਹੈ ਕਿ ਜਿਹੜਾ ਇਹ ਆਪਾਂ ਇੱਦਾਂ ਛੁਪਾ ਕੇ ਬੈਠੇ ਰਹਿੰਦੇ ਹਾਂ। ਨਹੀਂ ਤਾਂ ਜੇ ਕਿਤੇ ਮੱਥੇ 'ਤੇ ਕਿਸੇ ਦੇ ਸਕਰੀਨ 'ਤੇ ਆ ਜਾਵੇ ਇਹਦੇ ਅੰਦਰ ਇਹ ਹੈ, ਤਾਂ ਫਿਰ ਜਿਹੜਾ ਹੈਗਾ ਤੁਸੀਂ ਆਪ ਹੀ ਸਮਝ ਲਓ ਕਿ ਉਹਦਾ ਕੀ ਹਾਲ ਹੋ ਸਕਦਾ ਹੈ। ਇਹ ਪ੍ਰਭ ਦੀ ਕਿਰਪਾ ਹੈ ਕਿ ਉਹਨੇ ਸਾਰਿਆਂ ਦਾ ਪਰਦਾ ਢੱਕ ਕੇ ਰੱਖਿਆ ਹੋਇਆ ਹੈ। ਜੇ ਪ੍ਰਸਾਦ ਤੁਝ ਕੋ ਨਾ ਪਹੁੰਚੇ, ਮਨ ਸਾਸ ਸਿਮਰੋ ਪ੍ਰਭੂ ਉੱਚੇ। ਹੁਣ ਜਿਸ ਦੀ ਕਿਰਪਾ ਨਾਲ ਤੇਰੇ ਬਰਾਬਰ ਕੋਈ ਹੋਰ ਨਹੀਂ ਹੈ, ਤੇਰੇ ਤੱਕ ਕੋਈ ਪਹੁੰਚ ਨਹੀਂ ਸਕਦਾ। ਇਸ ਦਾ ਮਤਲਬ ਇਹ ਹੈ ਕਿ ਜਿਸ ਕੋਲ ਸੱਚ ਦਾ ਗਿਆਨ ਹੈ ਉਸ ਦੇ ਬਰਾਬਰ ਹੋਰ ਕੋਈ ਗਿਆਨ ਨਹੀਂ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸਰਬ ਧਰਮ ਸ੍ਰੇਸ਼ਟ ਧਰਮ, ਹਰਿ ਕੋ ਨਾਮ ਜਪ ਨਿਰਮਲ ਕਰਮ। ਹੁਣ ਜਿਹਦੇ ਕੋਲ ਸੱਚ ਦਾ ਗਿਆਨ ਹੈ ਉਸ ਗਿਆਨ ਦੇ ਬਰਾਬਰ ਕੋਈ ਨਹੀਂ ਪਹੁੰਚਦਾ, ਪਰ ਇਹ ਵੀ ਸਾਰਾ ਕੁਛ ਇਹ ਪਰਮੇਸ਼ਰ ਦੀ ਕਿਰਪਾ ਕਰਕੇ ਹੀ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਜਿਸ ਨੂੰ ਤੂੰ ਜਣਾਏ ਸੋਈ ਜਨ ਜਾਣੇ, ਹਰ ਗੁਣ ਸਾਧੀ ਆਖ ਵਖਾਣੇ। ਹੁਣ ਇੱਥੇ ਜਿਹਦੇ ਕੋਲ ਸੱਚ ਦਾ ਗਿਆਨ ਹੈ ਉਸ ਤੱਕ ਕੋਈ ਉਸਦੇ ਗਿਆਨ ਦੇ ਬਰਾਬਰ ਹੋਰ ਕੋਈ ਗਿਆਨ ਨਹੀਂ ਪਹੁੰਚ ਸਕਦਾ, ਅਤੇ ਇਹ ਵੀ ਤੇਰੀ ਹੀ ਕਿਰਪਾ ਹੈ। ਇਸ ਕਰਕੇ ਮਨ ਸਾਸ ਤੈਨੂੰ ਇਹੋ ਜਿਹੇ ਉੱਚੇ ਪ੍ਰਭ ਭਾਵ ਸਭ ਤੋਂ ਸ੍ਰੇਸ਼ਟ ਗਿਆਨ ਵਾਲੇ ਪ੍ਰਭ ਦੇ ਵਿੱਚ ਧਿਆਨ ਰੱਖਣਾ ਚਾਹੀਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਦ। ਭਾਵ ਜੇ ਆਪਾਂ ਸਾਸ ਉਸ ਵਿੱਚ ਧਿਆਨ ਰੱਖਾਂਗੇ, ਹੁਕਮ ਵਿੱਚ ਚੱਲਾਂਗੇ, ਤਾਂ ਆਪਾਂ ਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ। ਫਿਰ ਜੇ ਪ੍ਰਸਾਦ ਪਾਏ ਦੁਰਲਭ ਦੇ, ਨਾਨਕ ਤਾਂ ਭਗਤ ਕਰੇ। ਜਿਸ ਦੀ ਕਿਰਪਾ ਨਾਲ ਇਹ ਤੂੰ ਦੁਰਲਭ ਦੇ ਪਾਈ ਹੈ, ਨਾਨਕ ਜੀ ਕਹਿੰਦੇ ਹਨ ਤੈਨੂੰ ਉਸ ਦੀ ਭਗਤੀ ਕਰਨ ਦੀ ਚਾਹੀਦੀ ਹੈ। ਕਿਉਂਕਿ ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰਿ ਕੀ ਸੇਵ। ਵੀ ਇਸ ਦੇਹੀ ਨੂੰ ਜਿਹੜੇ ਦੇਵਤੇ ਵੀ ਹੈ ਉਹ ਤਰਸਦੇ ਹਨ ਪਾਉਣ ਨੂੰ, ਤੈਨੂੰ ਮਿਲੀ ਹੈ ਤਾਂ ਇਸ ਕਰਕੇ ਤੈਨੂੰ ਹੁਕਮ ਦੇ ਵਿੱਚ ਚੱਲਣਾ ਚਾਹੀਦਾ ਹੈ, ਉਸ ਦਾ ਸ਼ੁਕਰਾਨਾ ਚਾਹੀਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਭਈ ਪ੍ਰਾਪਤ ਮਾਨਕ ਦੇ ਹੋਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਹੁਣ ਇਹ ਜੇ ਤੈਨੂੰ ਦੇਹੀ ਮਿਲੀ ਹੈ ਗੋਬਿੰਦ ਨੂੰ ਮਿਲਣ ਲਈ, ਪਾਪ ਸੱਚ ਦੇ ਗਿਆਨ ਲੈਣ ਲਈ ਮਿਲੀ ਹੈ, ਆਪਣੇ ਮੂਲ ਨੂੰ ਸਮਝਣ ਲਈ ਮਿਲੀ ਹੈ, ਆਪਣੇ ਮੂਲ ਦੇ ਨਾਲ ਮਿਲਣ ਲਈ ਮਿਲੀ ਹੈ, ਅਤੇ ਇਸ ਕਰਕੇ ਤੈਨੂੰ ਉਸ ਦੀ ਭਗਤੀ ਕਰਨੀ ਚਾਹੀਦੀ ਹੈ, ਉਸ ਦੇ ਹੁਕਮ ਵਿੱਚ ਚੱਲਣਾ ਚਾਹੀਦਾ ਹੈ। ਜੇ ਪ੍ਰਸਾਦ ਅਭੁਖਨ ਪਹਿਰੀਜੇ, ਮਨ ਤਿਸ ਸਿਮਰਤ ਕਿਉਂ ਆਲਸ ਕੀਜੈ। ਭਾਵ ਜਿਸ ਦੀ ਕਿਰਪਾ ਕਰਕੇ ਤੂੰ ਆ ਜਿੰਨੇ ਵੀ ਗਹਿਣੇ ਆ ਤੂੰ ਪਹਿਨਦਾ ਹੈ, ਅਤੇ ਹੇ ਮੇਰੇ ਮਨ ਤੂੰ ਉਸ ਨੂੰ ਸਿਮਰਨ ਵਿੱਚ ਕਿਉਂ ਆਲਸ ਕਰਦਾ ਹੈ। ਉਸ ਨੂੰ ਸਿਮਰਨ ਵਿੱਚ ਆਲਸ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਜਿਹੜੇ ਵੀ ਗਹਿਣੇ ਹਨ ਅਭੁੱਖਾਂ ਹਨ, ਜੋ ਵੀ ਸੰਸਾਰੀ ਸ਼ਿੰਗਾਰ ਵਾਲੀਆਂ ਚੀਜ਼ਾਂ ਹਨ, ਜੇ ਉਹਨੇ ਬਣਾਏ ਆ ਤਾਂ ਆਪਾਂ ਪਹਿਨਦੇ ਹਾਂ, ਪਰ ਜੇ ਉਹਨੇ ਬਣਾਏ ਨਾ ਹੁੰਦੇ ਕਿੱਥੋਂ ਪਹਿਨ ਸਕਦੇ ਸੀ। ਇਸ ਕਰਕੇ ਉਸ ਨੂੰ ਯਾਦ ਕਰਨ ਵਿੱਚ ਜਾਂ ਉਸ ਦੇ ਹੁਕਮ ਵਿੱਚ ਚੱਲਣ ਵਿੱਚ ਆਲਸ ਨਹੀਂ ਕਰਨੀ ਚਾਹੀਦੀ। ਜੇ ਪ੍ਰਸਾਦ ਹਸਤ ਅਸਵਾਰੀ, ਮਨ ਤਿਸ ਪ੍ਰਭ ਕੋ ਕਬੂ ਨਾ ਵਿਸਾਰੀ। ਭਾਵ ਜਿਸ ਦੀ ਕਿਰਪਾ ਦੁਆਰਾ ਤੂੰ ਘੋੜੇ ਹਾਥੀਆਂ ਦੀ ਸਵਾਰੀ ਕਰਦਾ ਹੈ, ਅਤੇ ਉਸ ਪ੍ਰਭ ਨੂੰ ਤੂੰ ਕਦੀ ਨਾ ਵਿਸਾਰ। ਇਸ ਕਰਕੇ ਤੈਨੂੰ ਉਸ ਨੂੰ ਵਿਸਾਰਨਾ ਨਹੀਂ, ਸਗੋਂ ਕਿ ਉਸ ਨੂੰ ਹਮੇਸ਼ਾ ਹੀ ਉਸ ਦਾ ਧੰਨਵਾਦ ਕਰਨਾ ਚਾਹੀਦਾ ਹੈ, ਉਸ ਦੇ ਹੁਕਮ ਵਿੱਚ ਚੱਲਣਾ ਚਾਹੀਦਾ ਹੈ। ਜੇ ਪ੍ਰਸਾਦ ਬਾਗ ਮਿਲਕ ਤਨਾ, ਰਾਖ ਪਰੋਏ ਪ੍ਰਭ ਆਪਣੇ ਮਨਾ। ਜਿਸ ਦੀ ਕਿਰਪਾ ਦੁਆਰਾ ਤੈਨੂੰ ਇਹ ਸੰਸਾਰੀ ਚੀਜ਼ਾਂ ਮਿਲੀਆਂ ਹਨ, ਸੰਸਾਰੀ ਸੰਪਤੀ ਮਿਲੀ ਹੈ, ਉਸ ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਪਰੋ ਕੇ ਰੱਖਣਾ ਚਾਹੀਦਾ ਹੈ, ਭਾਵ ਉਸ ਦੇ ਹੁਕਮ ਵਿੱਚ ਚੱਲਣਾ ਚਾਹੀਦਾ ਹੈ।
ਜਿਨੀ ਤੇਰੀ ਮਨ ਬੰਤ ਬਣਾਈ, ਊਠ ਬੈਠ ਸਦ ਤਿਸੇ ਧਿਆਈ। ਜਿਸ ਹੁਕਮ ਨੇ ਜਾਂ ਜਿਨ੍ਹਾਂ ਦੇ ਹੁਕਮ ਦੁਆਰਾ ਤੇਰੀ ਇਹ ਬਣਤ ਬਣੀ ਹੈ, ਇਹ ਸਾਰਾ ਕੁਝ ਸੰਸਾਰ ਬਣਿਆ ਹੈ ਤੇਰੇ ਭਲੇ ਵਾਸਤੇ, ਭਾਵ ਤੇਰੇ ਗਿਆਨ ਦੇ ਵਾਧੇ ਵਿੱਚ, ਸੱਚ ਦੇ ਗਿਆਨ ਨੂੰ ਲੈਣ ਲਈ। ਉੱਠਦਿਆਂ ਬਹਿੰਦਿਆਂ ਸਦਾ ਤੈਨੂੰ ਉਸ ਹੁਕਮ ਵਿੱਚ ਧਿਆਨ ਰੱਖਣਾ ਚਾਹੀਦਾ ਹੈ ਕਿ ਤੂੰ ਕਿਤੇ ਉਸ ਹੁਕਮ ਦੀ ਉਲੰਘਣਾ ਤਾਂ ਨਹੀਂ ਕਰ ਰਿਹਾ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਊਠਤ ਬੈਠਤ ਹਰ ਹਰ ਗਾਈਐ, ਜਿਸ ਸਿਮਰਤ ਵਰ ਨਿਸ਼ਚਲ ਪਾਈਐ, ਨਾਨਕ ਕੋ ਪ੍ਰਭ ਹੋਏ ਦਿਆਲਾ, ਤੇਰਾ ਕੀਤਾ ਸਹਿਣਾ। ਭਾਵ ਉੱਠਦਿਆਂ ਬਹਿੰਦਿਆਂ ਉਸ ਦੇ ਗੁਣ ਗਾਉਣੇ ਚਾਹੀਦੇ ਹਨ, ਭਾਵ ਉਸ ਦੇ ਗਿਆਨ ਨੂੰ ਹੀ ਵਿਚਾਰਨਾ ਚਾਹੀਦਾ ਹੈ, ਕਿਉਂਕਿ ਜਿਸ ਦੇ ਸਿਮਰਨ ਕਰਨ ਦੁਆਰਾ ਜਿਹੜਾ ਨਿਸ਼ਚਲ ਵਰ ਭਾਵ ਸੱਚ ਦਾ ਗਿਆਨ, ਸਹਿਜ ਅਵਸਥਾ ਪ੍ਰਾਪਤ ਹੋ ਸਕਦੀ ਹੈ। ਇੱਥੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਨਾਨਕ ਕੋ ਪ੍ਰਭ ਹੋਏ ਦਿਆਲਾ, ਨਾਨਕ ਤੇ ਤਾਂ ਪ੍ਰਭ ਦਿਆਲ ਹੋਇਆ ਹੈ, ਇਸ ਕਰਕੇ ਨਾਨਕ ਤਾਂ ਹਮੇਸ਼ਾ ਉਸ ਦੇ ਹੁਕਮ ਵਿੱਚ ਹੀ ਚੱਲਦਾ ਹੈ ਤੇ ਉਸ ਦਾ ਭਾਣਾ ਹੀ ਮਿੱਠਾ ਕਰਕੇ ਮੰਨਦਾ ਹੈ, ਤੇ ਸਾਨੂੰ ਵੀ ਇਸ ਤਰ੍ਹਾਂ ਕਰਨ ਦੀ ਜ਼ਰੂਰਤ ਹੈ। ਤਿਸੇ ਧਿਆਏ ਜੋ ਏਕ ਅਲਖ, ਇਹਾਂ ਉਹਾਂ ਨਾਨਕ ਤੇਰੀ ਰੱਖੇ। ਹੁਣ ਇੱਥੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਸਾਨੂੰ ਉਸ ਵਿੱਚ ਧਿਆਨ ਰੱਖਣਾ ਚਾਹੀਦਾ ਜੋ ਏਕ ਅਲਖ ਹੈ, ਭਾਵ ਜਿਸ ਨੂੰ ਦੇਖਿਆ ਨਹੀਂ ਜਾ ਸਕਦਾ, ਅਤੇ ਉਹ ਹੀ ਆਪਣੀ ਇੱਥੇ ਤੇ ਉੱਥੇ ਆਪਣੀ ਰੱਖਿਆ ਕਰਦਾ ਹੈ। ਹੁਣ ਇੱਥੇ ਏਕ ਅਲਖ ਕੌਣ ਹੈ? ਏਕ ਅਲਖ ਜਿਹੜਾ ਹੈਗਾ, ਸੱਚ ਜਿਹੜਾ ਹੈਗਾ ਉਹ ਅਲਖ ਹੈਗਾ। ਹੁਣ ਇਸ ਦਾ ਜਿਹੜਾ ਸਮਝ ਕਿੱਦਾਂ ਆਵੇਗੀ? ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਗੁਰਮਤਿ ਅਲਖ ਲਖਾਈਐ, ਉੱਤਮ ਮਤ ਤਰਾਹੇ, ਨਾਨਕ ਸੋਹੰਗ ਹੰਸਾ ਜਪ ਜਾਪੋ, ਤ੍ਰਿਭਵਨ ਤਿਸੈ ਸਮਾਹੇ। ਭਾਵ ਜੇ ਆਪਾਂ ਗੁਰਬਾਣੀ ਦਾ ਉਪਦੇਸ਼ ਸੁਣ ਕੇ ਮੰਨ ਲਈਏ ਤੇ ਉਸ 'ਤੇ ਚੱਲਣਾ ਸ਼ੁਰੂ ਕਰ ਦਈਏ ਤਾਂ ਇਸ ਤਰ੍ਹਾਂ ਇਹ ਜਿਹੜੀ ਉੱਤਮ ਮਤ ਬਣ ਜਾਂਦੀ ਹੈ, ਜਿਹੜੀ ਉੱਤਮ ਉਪਦੇਸ਼ ਜਿਹੜਾ ਹੈਗਾ ਆਪਾਂ ਨੂੰ ਮਿਲ ਜਾਂਦਾ ਹੈ। ਅਤੇ ਜਿਵੇਂ ਜਿਵੇਂ ਉਹਨੂੰ ਅੱਗੇ ਅੱਗੇ ਮੰਨਦੇ ਜਾਂਦੇ ਹਾਂ ਤਾਂ ਇਸ ਦੇ ਨਾਲ ਆਪਾਂ ਨੂੰ ਸਮਝ ਆਉਂਦੀ ਕਿ ਅਲਖ ਜਿਹੜਾ ਹੈਗਾ ਆਪਣਾ ਮੂਲ ਹੈ, ਉਹ ਅਲਖ ਹੈ। ਅਤੇ ਨਾਨਕ ਸੋਹੰਗ ਹੰਸਾ ਜਪ ਜਾਪੋ। ਹੁਣ ਇੱਥੇ ਇਹ ਕਿਹਾ ਗਿਆ ਹੈ ਕਿ ਜਿਹੜਾ ਜਿਹੋ ਜਿਹਾ ਤੂੰ ਹੈ ਇਹੋ ਜਿਹਾ ਤੇਰਾ ਮੂਲ ਹੈ, ਉਸ ਨੂੰ ਸਮਝਣਾ ਚਾਹੀਦਾ ਹੈ। ਅਤੇ ਜਿਸ 'ਤੇ ਸਮਝਣ ਦੇ ਨਾਲ ਜਿਹੜੇ ਤਿੰਨੇ ਭਵਨ ਹੈਗੇ, ਭਾਵ ਤ੍ਰੇਤਾ, ਦੁਆਪਰ ਅਤੇ ਕਲਯੁਗ ਜਾਂ ਕਹਿ ਲਓ ਜਾਂ ਅੰਮ੍ਰਿਤ ਲੋਕ ਕਹਿ ਲਓ, ਜਦੋਂ ਇਹ ਤਿੰਨਾਂ ਦਾ ਗਿਆਨ ਅੰਦਰ ਆਪਣੇ ਹੋ ਜਾਂਦਾ ਹੈਗਾ, ਉਸ ਸਮੇਂ ਸਮਝ ਆਉਂਦੀ ਹੈ ਕਿ ਅਲਖ ਕੀ ਹੈਗਾ। ਨਾਨਕ ਸੋਹੰਗ ਹੰਸਾ ਜਪ ਜਾਪੋ, ਤ੍ਰਿਭਵਨ ਤਿਸੈ ਸਮਾਹੇ। ਇਸੇ ਤਰ੍ਹਾਂ ਕਬੀਰ ਜੀ ਦਾ ਵੀ ਬਚਨ ਆਉਂਦਾ ਹੈਗਾ ਗੁਰਬਾਣੀ ਵਿੱਚ, ਜੋ ਤ੍ਰਿਭਵਨ ਤਨ ਮਾਹੇ ਸਮਾਵਾ, ਤਉ ਤਤੈ ਤਤ ਮਿਲਿਆ ਸੱਚ ਪਾਵਾ। ਭਾਵ ਜਦੋਂ ਮਨ ਚਿੱਤ ਅਤੇ ਜਿਹੜਾ ਹੁਕਮ ਆ, ਇਹ ਤਿੰਨੇ ਇੱਕੋ ਹੋ ਗਏ, ਭਾਵ ਤਿੰਨਾਂ ਦਾ ਗਿਆਨ ਹੋ ਗਿਆ, ਤ੍ਰੇਤਾ, ਦੁਆਪਰ ਅਤੇ ਅੰਮ੍ਰਿਤ ਲੋਕ। ਫਿਰ ਜਿਹੜਾ ਜਦੋਂ ਤਿੰਨਾਂ ਦਾ ਸੁਭਾਅ ਇੱਕ ਹੋ ਗਿਆ, ਸੱਚ ਦੇ ਗਿਆਨ ਵਿੱਚ ਚੱਲਣ ਲੱਗ ਪਏ, ਤਾਂ ਪਤਾ ਲੱਗਿਆ ਕਿ ਜਿਹੜਾ ਅਸਲੀ ਸੱਚ ਕੀ ਹੈ। ਕਿਉਂਕਿ ਜੋ ਤਨ ਤ੍ਰਿਭਵਨ ਮਾਵਹਿ ਸਮਾਵਾ, ਇਸੇ ਤਰ੍ਹਾਂ ਹੈ ਗੁਰ ਸ਼ਬਦ ਸਮਾਵੈ, ਅਵਰ ਨਾ ਜਾਣੇ ਕੋਈ ਜੀਉ। ਹੁਣ ਜਿਹੜਾ ਸ਼ਬਦ ਹੈ, ਜਿਹੜਾ ਹੁਕਮ ਹੈ, ਉਹ ਜਿਹੜੇ ਸਾਰੇ ਹੀ ਗੁਰਮੁਖ ਨਿਰੰਕਾਰ ਰੂਪ ਹਨ। ਉਹਨਾਂ ਦਾ ਨਿਰੰਕਾਰ ਰੂਪ ਜਿਹੜਾ ਹੈਗਾ ਉਹ ਵੀ ਅਲੱਖ ਹੀ ਹੈਗਾ। ਨਿਰੰਕਾਰ ਦਾ ਮਤਲਬ ਹੈ ਇਹੋ ਹੀ ਹੁੰਦਾ ਕਿ ਵਸਤੂ ਤਾਂ ਹੈ ਪਰ ਉਸਦਾ ਆਕਾਰ ਨਹੀਂ ਹੈ। ਹੁਣ ਉਹਨਾਂ ਦਾ ਜਿਹੜਾ ਹੁਕਮ ਹੈਗਾ ਉਹਦੀ ਸਮਝ ਆ ਜਾਵੇ, ਜਦੋਂ ਪਹਿਲਾਂ ਤਾਂ ਇੱਕ ਹੋਵੇ, ਇੱਕ ਹੋ ਕੇ ਜਦੋਂ ਜੰਮਦਾ ਹੈ, ਇੱਕ ਹੋਏ ਤਾਂ ਉੱਗਵੇ, ਤਾਂ ਜਿਹੜਾ ਉੱਗਵੇ ਅੰਦਰੋਂ ਇੱਛਾ ਸ਼ਕਤੀ ਹੁੰਦੀ ਆ, ਉਹ ਫਿਰ ਸ਼ਬਦ ਵਿੱਚ ਸਮਾਉਣ ਦੀ ਹੀ ਹੁੰਦੀ ਹੈ। ਜਦੋਂ ਇੱਕ ਹੋ ਗਿਆ ਤਾਂ ਉਹ ਸ਼ਬਦ ਵਿੱਚ ਹੀ ਸਮਾਉਂਦਾ ਹੈਗਾ, ਸ਼ਬਦ ਵਿੱਚ ਹੀ ਉਹਦਾ ਨਿਵਾਸ ਹੁੰਦਾ ਹੈਗਾ। ਅਤੇ ਜਦੋਂ ਇੱਕ ਹੋ ਕੇ ਉਹ ਸ਼ਬਦ ਵਿੱਚ ਜੁੜ ਗਿਆ ਤਾਂ ਇਸੇ ਤਰ੍ਹਾਂ ਜਿਹੜੇ ਬਾਕੀ ਜੁੜੇ ਉਹਨਾਂ ਨਾਲ ਜੁੜ ਜਾਂਦਾ ਹੈਗਾ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸੱਚਖੰਡ ਵਸੇ ਨਿਰੰਕਾਰ। ਹੁਣ ਜਿਹੜਾ ਸੱਚਖੰਡ ਉੱਥੇ ਸਾਰੇ ਨਿਰਾਕਾਰ ਹੀ ਸਰੂਪ ਹਨ, ਪਰ ਉਹਨਾਂ ਨੂੰ ਸੱਚ ਦਾ ਗਿਆਨ ਹੈ ਸਾਰਿਆਂ ਨੂੰ। ਹੁਣ ਉੱਥੇ ਪਤਾ ਲੱਗਦਾ ਜਾ ਕੇ, ਜਾਂ ਉਹ ਜਦੋਂ ਉਸ ਚੀਜ਼ ਦੀ ਸਮਝ ਆਉਂਦੀ ਹੈ ਤਾਂ ਪਤਾ ਲੱਗਦਾ ਹੈਗਾ ਕਿ ਸੱਚ ਕੀ ਹੈਗਾ। ਹੁਣ ਜੇ ਆਪਾਂ ਦੇਖਿਆ ਜਾਵੇ ਤਾਂ ਆਪਾਂ ਸਾਰੇ ਹੀ ਜੇ ਗਿਆਨ ਲੈਵਲ 'ਤੇ ਦੇਖੀਏ ਤਾਂ ਗਿਆਨ ਜਿਹੜਾ ਦੇਖਣ ਵਾਲੀ ਚੀਜ਼ ਨਹੀਂ ਹੈਗੀ ਹੈ, ਜਿਹੜੀ ਜੋਤ ਦੇਖਣ ਵਾਲੀ ਚੀਜ਼ ਨਹੀਂ ਹੈ, ਪਰ ਇਹ ਸਮਝਣ ਵਾਲੀ ਚੀਜ਼ ਹੈ, ਜਾਂ ਇਹਨੂੰ ਸਮਝਿਆ ਜਾ ਸਕਦਾ ਹੈਗਾ। ਇਸੇ ਕਰਕੇ ਗੁਰਬਾਣੀ ਵਿੱਚ ਜਪ ਹੈ। ਜਪ ਦਾ ਮਤਲਬ ਹੈ ਸਮਝਣਾ ਹੈ। ਜਿਹੜਾ ਸਮਝੇਗਾ
ਉਸ ਨੂੰ ਸਮਝ ਆਉਂਦੀ ਹੈ ਕਿ ਤੂੰ ਕੌਣ ਹੈ। ਹੁਣ ਇਸੇ ਤਰ੍ਹਾਂ ਗੁਰਬਾਣੀ ਦਾ ਵਾਕ ਹੈ, ਬੋਲੇ ਭਰਤਰੀ ਸਤ ਸਰੂਪ ਪਰਮ ਤੰਤ ਮੈਂ ਰੇਖਨ ਰੂਪ। ਭਾਵ ਬੋਲਣ ਵਾਲਾ ਸੱਚ ਦਾ ਸਰੂਪ ਹੈਗਾ, ਜਿਹੜਾ ਸੱਚ ਦਾ ਸਰੂਪ ਉਹਦਾ ਰੂਪ ਰੇਖਣਾ ਨਹੀਂ ਹੁੰਦਾ। ਜਿਵੇਂ ਕਿ ਗੁਰਬਾਣੀ ਦਾ ਇੱਕ ਹੋਰ ਵਾਕ ਹੈ, ਰੂਪ ਨਾ ਰੇਖ ਨਾ ਰੰਗ ਕਿਛ ਤ੍ਰੈ ਗੁਣ ਤੇ ਪ੍ਰਭੈਨ। ਨਾ ਉਹਦਾ ਰੂਪ ਹੈ ਨਾ ਰੰਗ ਆ, ਕੋਈ ਰੇਖਾ ਉਹਦੀ ਖਿੱਚੀ ਜਾ ਸਕਦੀ ਹੈ, ਉਹ ਤਿੰਨਾਂ ਗੁਣਾਂ ਤੋਂ ਉੱਪਰ ਹੈ। ਅਤੇ ਇਸੇ ਤਰ੍ਹਾਂ ਕਿਹਾ ਗਿਆ ਰਜ ਗੁਣ ਤਮ ਗੁਣ ਸਤ ਗੁਣ ਕਹੀਏ, ਇਹ ਸਭ ਤੇਰੀ ਮਾਇਆ। ਜਦੋਂ ਆਪਾਂ ਇਹ ਤਿੰਨਾਂ ਗੁਣਾਂ ਵਿੱਚ ਵਿਚਰਦੇ ਹਾਂ, ਇਹ ਤਾਂ ਸਾਰੇ ਮਾਇਆ ਹੀ ਹਨ, ਕਿਉਂਕਿ ਆਪਾਂ ਸਾਰੇ ਇਹਨਾਂ ਗੁਣਾਂ ਨੂੰ ਮੰਨਦੇ ਹਾਂ ਕਿ ਇਹ ਮੈਂ ਆਹ ਕਰਦਾ ਇਹ ਵੀ ਠੀਕ ਹੈਗਾ। ਜੇ ਕੋਈ ਦਾਨ ਪੁੰਨ ਕਰਦਾ ਉਹਨੂੰ ਲੱਗਦਾ ਮੈਂ ਬੜਾ ਦਾਨੀ ਹੈ, ਜੇ ਕੋਈ ਸਵੇਰ ਨੂੰ ਨਿਤਨੇਮ ਕਰਦਾ ਉਹਨੂੰ ਤਾਂ ਬੜਾ ਲੱਗਦਾ ਮੈਂ ਨਿਤਨੇਮ ਹੀ ਹੈ। ਇਹ ਸਤੋ ਗੁਣ ਹੀ ਹੈਗਾ ਨਿਤਨੇਮ ਕਰਨ ਵਾਲਾ। ਪਰ ਇਹ ਜਦੋਂ ਇਹਨਾਂ ਗੁਣਾਂ ਤੋਂ ਇਹ ਗੁਣ ਨਹੀਂ, ਅਸਲ ਵਿੱਚ ਇਹ ਔਗਣ ਹਨ। ਹੁਣ ਗੁਰਬਾਣੀ ਜਿਹੜੀ ਇਹਨਾਂ ਗੁਣਾਂ ਤੋਂ ਉੱਪਰ ਦੀ ਗੱਲ ਕਰਦੀ ਹੈ, ਜਿਵੇਂ ਗੁਰਬਾਣੀ ਦਾ ਵਾਕ ਹੈ, ਪ੍ਰਥਮੇ ਤਿਆਗੀ ਹਉਮੈ ਪ੍ਰੀਤ ਦੁਤੀਆ ਤਿਆਗੀ ਲੋਗਾ ਰੀਤ ਤ੍ਰਿਤੀਆ ਦੁਰਜਨ ਮੀਤ ਸਮਾਨੇ ਤੁਰਿਆ ਗੁਣ ਮਿਲ ਸਾਧ ਪਛਾਨੇ। ਭਾਵ ਜਿਹੜੀ ਪਹਿਲਾਂ ਤਾਂ ਹਉਮੈ ਨਾਲ ਜਿਹੜੀ ਪ੍ਰੀਤ ਆਪਾਂ ਛੱਡ ਦੇਣੀ ਹੈ, ਜੇ ਛੱਡ ਦੇਵਾਂਗੇ ਤਾਂ ਫਿਰ ਲੋਗਾ ਰੀਤ ਆ ਜਾਣੀ ਬਾਅਦ ਵਿੱਚ, ਫਿਰ ਲੋਕ ਕੀ ਕਹਿਣਗੇ। ਜੇ ਉਹ ਛੱਡ ਦੇਣਗੇ ਤਾਂ ਉਹ ਤੋਂ ਬਾਅਦ ਜਿਹੜਾ ਹਰੇਕ ਨੂੰ ਮਿੱਤਰ ਨਹੀਂ ਸਮਝਦਾ ਹੈਗਾ, ਅਤੇ ਜੇ ਮਿੱਤਰ ਸਮਝ ਲਵੇ ਤਾਂ ਉਸ ਤੋਂ ਬਾਅਦ ਫਿਰ ਤੁਰਿਆ ਗੁਣ ਜਿਹੜਾ ਫਿਰ ਸ਼ੁਰੂ ਹੁੰਦਾ ਹੈ। ਜੇ ਹਰੇਕ ਨੂੰ ਆਪਣਾ ਮਿੱਤਰ ਸਮਝਦਾ ਹੈਗਾ, ਭਰਾ ਸਮਝਦਾ ਹੈਗਾ, ਜਿੱਦਾਂ ਦੀ ਜੋਤ ਮੇਰੇ ਵਿੱਚ ਇੱਦਾਂ ਦੀ ਉਹਦੇ ਵਿੱਚ ਹੈਗੀ ਆ। ਜਿਵੇਂ ਗੁਰਬਾਣੀ ਦਾ ਵਾਕ ਹੈ, ਬੁਰੇ ਦਾ ਭਲਾ ਕਰ ਗੁੱਸਾ ਮਨ ਨਾ ਹੰਡਾਏ ਦੇਹੀ ਰੋਗ ਨਾ ਲੱਗਈ ਪੱਲੇ ਸਭ ਕੁਛ ਪਾਏ। ਇਸ ਤਰ੍ਹਾਂ ਜਿਹੜਾ ਹੈਗਾ ਦੇਹੀ ਜਿਹੜੀ ਨੂੰ ਰੋਗ ਨਹੀਂ ਲੱਗਦਾ, ਉਹ ਰੋਗ ਕੰਚਨ ਦੇਹੀ ਕਿਹੜੀ ਹੈ, ਉਸ ਅੰਦਰ ਸੱਚ ਦੀ ਸੱਚੀ ਦੇਹੀ ਹੈਗੀ ਆ। ਅਤੇ ਕਾਇਆ ਪਾਤਰ ਪ੍ਰਭ ਕਰਨੇ ਹਾਰਾ। ਹੁਣ ਕਾਇਆ ਤਾਂ ਸਿਰਫ ਇੱਕ ਪਾਤਰ ਹੀ ਹੈਗਾ, ਪਰ ਇਹਨੂੰ ਜਿਹੜਾ ਚਲਾਉਣ ਵਾਲਾ ਹੈਗਾ ਉਹ ਤਾਂ ਪਰਮੇਸ਼ਰ ਦਾ ਹੁਕਮ ਦੇ ਨਾਲ ਹੀ ਸਾਰਾ ਕੁਛ ਹੁੰਦਾ ਹੈਗਾ, ਸਾਰਾ ਕੁਛ ਮਿਲਿਆ ਹੈ। ਅਤੇ ਜਿਹੜਾ ਹੁਕਮ ਵਿੱਚ ਚੱਲੇਗਾ, ਹੁਕਮ ਬੂਝ ਪਰਮ ਪਦ ਪਾਈ ਇਸ ਦੇ ਉੱਪਰ ਨਾ ਹੀ ਵਿਚਾਰ ਜਾ ਕੇ ਮਨ ਬਸੇ ਨਿਰੰਕਾਰ। ਭਾਵ ਜਿਹੜਾ ਹੁਕਮ ਨੂੰ ਬੁੱਝ ਲਏਗਾ ਉਹ ਪਰਮ ਪਦ ਨੂੰ ਪਾ ਲਏਗਾ, ਅਤੇ ਉਹਦੇ ਅੰਦਰ ਨਿਰੰਕਾਰ ਦਾ ਵਾਸਾ ਭਾਵ ਨਿਰੰਕਾਰ ਦਾ ਗਿਆਨ ਹੋਊਗਾ, ਸ਼ਬਦ ਗੁਰੂ ਪ੍ਰਗਟ ਹੋ ਜਾਵੇਗਾ। ਕਿਉਂਕਿ ਜਿਵੇਂ ਜਿਵੇਂ ਕੋਈ ਮੰਨਦਾ ਹੈ ਉਸੇ ਤਰ੍ਹਾਂ ਉਸ ਨੂੰ ਗਿਆਨ ਹੁੰਦਾ ਹੈ। ਕਹਿੰਦੇ ਮਾਨੇ ਪ੍ਰੀਤ ਮੁੱਖੋ ਗੁੰਡ ਲਾਵਤ। ਜੇ ਹੁਣ ਅੰਦਰ ਤਾਂ ਪ੍ਰੀਤ ਹੈ ਨਹੀਂ, ਅੰਦਰ ਤਾਂ ਸੱਚ 'ਤੇ ਚੱਲਦਾ ਨਹੀਂ ਹੈਗਾ, ਬਾਹਰੋਂ ਗੱਲਾਂ ਕਰੀ ਜਾਂਦਾ ਹੈ, ਅਤੇ ਇਸ ਦੇ ਨਾਲ ਕੁਛ ਨਹੀਂ ਹੋਣ ਵਾਲਾ। ਇਸ ਕਰਕੇ ਗੁਰਬਾਣੀ ਦਾ ਇੱਕ ਹੋਰ ਭਾਗ ਹੈ, ਅੰਦਰੋਂ ਕਪਟ ਚੁਕਾਵੋ ਗੁਰਸਿੱਖੋ ਕਮਾਓ ਹਰ ਕੀ ਹਰ ਕਾਲ ਹੋਵੋ ਨਿਹਾਲ ਨਿਹਾਲ ਨਿਹਾਲ। ਭਾਵ ਅੰਦਰ ਕਪਟ ਛੱਡਣਾ ਚਾਹੀਦਾ ਹੈ। ਉੱਪਰੋਂ ਭਾਵੇਂ ਤੁਸੀਂ ਜਿੱਦਾਂ ਮਰਜ਼ੀ ਰਹੋ, ਪਰ ਜੇ ਅੰਦਰ ਕਪਟ ਹੈ, ਬਾਹਰੋਂ ਮਿੱਠੀਆਂ ਗੱਲਾਂ ਕਰਦਾ ਹੈ, ਤਾਂ ਉਹਦੇ ਨਾਲ ਜਿਹੜਾ ਹੈਗਾ ਭੇਖ ਦਿਖਾਵੇ ਜਗਤ ਕੋ ਲੋਗਨ ਕੋ ਬਸ ਕੀਨ ਅੰਤ ਕਾਲ ਘਾਤੀ ਕਟਿਓ ਵਾਸ ਨਰਕ ਮੋਹ ਲੀਨ। ਅਤੇ ਸਿਰਫ ਲੋਕਾਂ ਨੂੰ ਧੋਖਾ ਦੇ ਸਕਦਾ ਹੈ, ਅਤੇ ਅਖੀਰੀ ਸਮੇਂ 'ਤੇ ਉਹਨੂੰ ਜਿਹੜਾ ਵਾਸਾ ਹੋਵੇ ਨਰਕ ਵਿੱਚ ਹੋਏਗਾ। ਭਾਵ ਫਿਰ ਉਹਨੂੰ ਜਨਮ ਮਰਨ ਦੇ ਚੱਕਰ 'ਚ ਫਸਿਆ ਰਹੇਗਾ। ਜੇ ਆਪਾਂ ਇਸ ਚੱਕਰ ਤੋਂ ਨਿਕਲਣਾ ਹੈ ਤਾਂ ਸਾਨੂੰ ਹੁਕਮ ਵਿੱਚ ਚੱਲਣਾ ਚਾਹੀਦਾ ਹੈ, ਜਿਵੇਂ ਕਿ ਗੁਰਬਾਣੀ ਦਾ ਵਾਕ ਹੁਕਮੇ ਆਵੇ ਹੁਕਮੇ ਜਾਏ ਹੁਕਮੇ ਰਹਿ ਸਮਾਈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।